लवाती बाजी ओए बच गया जी। कहिंदा दुनिया उत्ते रख फकीरा ऐसा बहन खलोण, ओए तू होवे तां हसण सारे ना होवे तां रोण। सति श्री अकाल सज्जनों, अज तुहाडी मुलाकात एक इहो जिहे परिवार नाल कराउण लगे हाँ कि जे इन्हां दे घोड़े दे दर्द भी हुंदी होवे ना माड़ी मोटी, ते उस दिन इन्हां दे घरे बाई जी चुल्हा नहीं तपदा, सारा परिवार रोटी नहीं खांदा जिन्ने चिर उह घोड़ा नहीं सही हो जांदा। तुहानूं लै के आए हाँ सरदार अमरीक सिंह जी दे फार्म ते, पिंड नौलड़ी जिला लुधियाणा दे विच। बहुत ही शानदार घोड़ा लैके आए ने, वह भी दिखावांगे। तो आ ने सरदार अमरीक सिंह जी, कहिंदे कि बापू की उम्र 65 साल के लागे छागे है, तो 30 तो 35 किल्लियां की वाई बापू अजे भी आप दे हत्थी करदा। बाकी कल्ले कल्ले बच्चे नू, जवान नू, बुजुर्गां नू दिलों मुहब्बत है घोड़ियां दे नाल। आ मार्किंग चैक करो इन्हां दे घोड़े की, कन्न कनौती चैक करो, फिर ये भावना नाम ही दसदा है। आ नोजल साइज चैक करो, बहुत ही शानदार स्टालियन इन्हां दे कोल। आ गया जी मारवाड़ी घोड़ा दलेर, दलेर ये घोड़े का नाँ है, तो भादले वाले बाज घोड़े का पुत है सज्जनों। हाइट हैगी है 66+, तो जिवें दी मार्किंग इहदी है ते इतों भी 21 बच्चे जाने के ये पैदा कर रहा। आ पहला रिजल्ट आ गया सज्जनों, इहदी भी मार्किंग ते इहदा भी पिट पुड़ा ते कन्न कनौती खूबसूरती चैक करावांगे तुहानू वीडियो च। बाकी वीडियो चंगी लगे तो शेयर कर दिओ। आ बाकी जानवरां नाल भी तुहानू रूबरू करावांगे, भरावां नाल भी गलबात करावांगे। तो साडा भरा है जी फॉरनर, रहिंदा बाई भवन, उहने कहा है कि मेरे परिवार का भी बाई धन्नवाद कर दी, तो सज्जना मित्रां का भी धन्नवाद कर दी। सो सारे भरावां का धन्नवाद है बाई, तो जिन्हां भरावां ने पिछली वीडियो शेयर की, नवा नवा पेज फॉलो किया, सोहने कमेंट किए, उन्होंने भरावों चो कुछ भरावों के नाम ने जी, शीरा संधु, शाहिद नासिर, योध बराड़, निशान मनहालिया, बूटा बराड़, सिकंदर सिद्धू, झंडा सिंह टवाणा, शेरा शर्मा, लखवीर सिंह रंधावा, चाहलदीप, गुरदीप सिंह मठारू, जसवीर बिट्टू, शामीर सिंह, गुरदीप सिंह, खुशहाल शर्मा, अमरजीत सिंह, गुरी सिंह, किंदर सिंह, सुरिंदरजीत जाखड़, संधु मेजर, बलवंत सिंह, मंगत पाल बराड़, अवतार कलेर, अमरजीत सिंह, इंद्रजीत जब्बेवाल। आ जाओ लो आनंद वीडियो का, चंगी लगी चलती चलती शेयर कर दिओ। आ जाओ करते हैं परिवार नाल गलबात, धन्यवाद। हाँ जी, सत श्री अकाल जी, आम तो खास चैनल वेख रहे सारे सूझवान स्रोतों ने एक बार तो फिर तुहाडे अपने चैनल ते मान सत्कार ते अदब नाल स्वागत करते हैं। जी हाँ, आखते हैं जेडे दोस्त आपां नूं अपने फेसबुक पेज ते देख रहे ने, उन्हां नूं भी मान सत्कार ते अदब नाल जी हाँ आखते हैं ते स्वागत करते हैं। सजो स्टार्टिंग दे विच बहुत ही घैंट तुहानूं काला सप रंगा तुहानूं मैं घोड़ा दिखा के हटिया, भादले वाले बाज घोड़े का पुत है। किन्नी इहदी उम्र है, किन्नी इहदी हाइट है, किहड़ी इहदी माँ है, तो किहड़ा इहदी माँ का खानदान है, तो किद्दां दे रिजल्ट आए ने, सारियां गल्लां बातां आपां इस घोड़े बारे भी करनियां, परिवार नाल भी तुहानूं मिलाउणा है। परिवार नूं बहुत शौक है, जिद्दां मैं तुहानूं पहलां भी दस के हटिया कि आपदे मूँह दीआं बुरकियां कढ कढ के जिहड़ा है घोड़े पालदे है। घोड़िया के विच ही कहिंदे आ भी रूह इन्हां दी जिहड़ी है वह घोड़िया के विच ही वसदी है। तो वड्डी गल मैनू सब तो जिहड़ी लगी भी, मैं जिहड़ी वीडियो है सज्जनों अज तो 10 दिन पहला शूट कर चुका सी, बट उस दिन थोड़ी गर्मी ज़्यादा होने करके तो एक मक्खी बहुत सी, तो घोड़ा थोड़ा जिहा खड़िया नहीं। मैनू अंकल जी सरदार अमरीक सिंह जी ने फोन करिया, मैनू कहिंदे भी भाई भी किवें आ वीडियो पा दीए, तो मैं कहा भी अंकल पाउन मेरा चित नहीं करता क्योंकि मेरी तसली नहीं हुई भी मेरा मन नहीं खुश कि जिदा का आप काम करते हैं उदा का मैनू नहीं लग्या भी यार कि मैं वीडियो पाव। घोड़े दे विच कोई कमी नहीं, घोड़ा बिल्कुल 9x9 है, तुसी वेख भी चुके हो तो गांह तुहानू विखाउणा भी है। पर उदन थोड़ी जी गर्मी क्योंकि 12 वज गए सी सानू दुपहर दे, ते एक मक्खी बड़ी सी ते वह थोड़ा जिहा घोड़ा खड़न दे विच प्रॉब्लम आई उस दिन। तो अंकल जी ने की करिया जी, अंकलों के भी पुत नहीं आ ते आपां नूं टाइम दे ते तू आ फिर। तो मैं अंकल नूं कहा भी, मैं कहा जी अंकल दूरी वार का खर्चा बहुत घट बंदे कहिंदा, अगला कह दिंदा बई जिद्दां दी हैगी तू पा दे आपां एक महीना छड्ड के फिर 11वें 12वें महीने करा लांगे। पर उन्होंने आख्या अंकल का जवाब यह सीगा भी पुत जिन्ना चिर साडा घोड़ा सानू नहीं चंगा लगना ना, तो उन्ना चिर सानू वेख के ना तो वीडियो चंगी लगनी है ना नींद चाउनी है। तो सेम ही हाल मेरा सी, फिर अज तीजे दिन पहुँच गए जी, तो फिर तो सारे भरावां का स्वागत करते हैं, फिर सारिया गल्लां बातें आपां करते हैं। तो प्यार तो इन्हां दा तुहानूं मैं दस के हटिया भी किन्ना प्यार है भी आपदे घोड़े दे लई, आपदे घोड़े नूं जानी कि गलत खड़ा वेख भी नहीं सकते यार, बाकी तो तुसीं हिसाब किताब ला लो भी किन्नी रूहदारी नाल इह मुहब्बत करदे आ। आपां पहुंचे हाँ, आपां बैठे हाँ सरदार अमरीक सिंह जी नाल, उन्हां दा बेटा है नाल बाई दविंदर सिंह, ते बाहर एक बाई है जिहदा भवन, जिन्हां ने यह शौक स्टार्ट किया जिन्हां ने पहली घोड़ी जां घोड़ा लियांदा इहनां कोल, उह बाई भवन है जी वीरा बाहर इस टाइम ते। तो आप बैठे पिंड है नौलड़ी जिला है जी लुधियाना, सारे भरावों का करते हैं स्वागत। नाल कौन मुंडे नवे ने बहुत वधिया घोड़ा तोरते हैं, इन्हों को भी फतेह स्टड फार्म है बइया का,
ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਮੈਂ ਜੀ ਸਾਰੇ ਭਰਾਵਾਂ ਦਾ ਆਮ ਤੋਂ ਖਾਸ ਤੇ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਅੰਕਲ ਜੀ, ਕਿਵੇਂ ਹੋ? ਐਨ ਠੀਕ ਠਾਕ ਓਕੇ। ਹਾਂਜੀ ਓਕੇ। ਅੱਜ ਘੋੜੇ ਦਾ ਸਵਾਦ ਆਇਆ ਪਹਿਲਾਂ ਮੈਨੂੰ ਆਇਆ। ਹਾਂਜੀ ਐਨ ਪੂਰਾ ਸਵਾਦ ਆਇਆ। ਅੱਜ ਤੇ ਉਦੋਂ ਕੀ ਫਰਕ ਲੱਗਾ? ਅੱਜ ਤਾਂ ਪੂਰਾ ਹੀ ਫਰਕ ਸੀਗਾ, ਉਦੋਂ ਦਾ ਨੱਚਦਾ ਸੀ, ਅੱਜ ਤਾਂ ਸੱਪ ਵਾਂਗੂ ਮੇਲਦਾ ਸੀ ਪੂਰਾ। ਹਾਂ ਅੱਜ ਬੰਦੇ ਵੀ ਨਚਾਉਣ ਵਾਲੇ ਆਏ ਸੀ ਨਾ ਫਿਰ। ਉਦੋਂ ਆਪਾਂ ਆ ਗਏ ਇਕੱਲੇ, ਗਰਮੀ ਸੀ, ਇੱਕ ਇਕੱਲੇ ਸੀਗੇ, ਇੱਕ ਰੋਡ ਤੇ ਟ੍ਰੈਫਿਕ ਬਹੁਤ ਸੀ, ਟ੍ਰੈਫਿਕ ਬਹੁਤ ਸੀ। ਅੱਜ ਉੱਥੇ ਗਰਾਊਂਡ 'ਚ ਜਾ ਕੇ ਆਪਾਂ ਨੂੰ ਦੇਖ ਕੇ ਦਿਲ ਖੁਸ਼ ਹੋ ਗਿਆ ਵੀ ਇੱਕ ਹਰੇ ਬਾਈ ਦੀ ਇੱਕ ਜਗ੍ਹਾ ਬਹੁਤ ਖੁੱਲੀ ਸੀਗੀ ਘੁਮਾਉਣ ਨੂੰ ਬਈ, ਬਹੁਤ ਵਧੀਆ ਉੱਥੇ। ਇੱਥੇ ਜਾਨਵਰ ਨੇ ਨਾ ਉਦਣ ਬਈ ਘੋੜੇ ਆਪਣੇ ਨੇ ਇਹਨੇ ਹੀਰੇ ਨੇ ਕੰਫਰਟੇਬਲ ਨਹੀਂ ਮਹਿਸੂਸ ਕੀਤਾ। ਹਾਂਜੀ, ਕਿਉਂਕਿ ਜਿੰਨੇ ਚਿਰ ਨੂੰ ਖੜ ਲੱਗਦਾ ਸੀ ਕੋਈ, ਜਾਨੂੰ ਕੋਈ ਗੱਡੀ ਆ ਗਈ ਕਦੇ, ਹੁਣ ਸਾਰੀ ਤੇਜ਼ੀ ਸਾਰਿਆਂ ਨੂੰ ਹੀ ਆ ਜੀ, ਕੋਈ ਰੁਕਦਾ ਤਾਂ ਹੈ ਨਹੀਂ। ਭਰਾ ਦਾ ਨਾ ਉਹ ਫੁੱਲ ਰੇਸ ਦੇ ਕੇ ਜਿੰਨਾਂ ਨੂੰ ਨਹੀਂ ਪਤਾ ਵੀ ਘੋੜਾ ਕੀ ਚੀਜ਼ ਆ। ਥੋੜਾ ਜਿਹਾ ਇਹ ਮੈਂ ਬੇਨਤੀ ਵੀ ਕਰੂੰਗਾ ਦੋਸਤੋ, ਜਿਹੜੇ ਭਰਾ ਘੋੜਾ ਜਦੋਂ ਖਾਸ ਕਰਕੇ ਇਹੋ ਜਿਹਾ ਘੋੜਾ ਜਾਂ ਮਸ਼ੀਰਾ ਜਾਂ ਘੋੜੀ ਖੜੀ ਹੋਵੇ ਰੋਡ ਤੇ ਖੜਾ ਹੋਵੇ, ਉਹਨੂੰ ਜਮਾ ਸਲੋ ਕਰਕੇ ਲੰਘਣਾ ਚਾਹੀਦਾ ਜਾਂ ਰੁਕ ਜਾਣਾ ਚਾਹੀਦਾ 2 ਮਿੰਟ। ਕਈਆਂ ਦੇ ਬਚਿਆ ਬਾਈ ਲੱਤ ਵੱਜਣੀ, ਨਾਲੇ ਅਗਲੇ ਨੂੰ ਹੱਥ ਦੇ ਕੇ ਰੋਕ ਦਿੰਦੇ ਆ ਵੀ ਕੋਈ ਨੀ, ਕੱਢਤਾ ਸੀ ਦੇਣਾ ਹੀ ਅੱਗੇ। ਜਾਨਵਰ ਦਾ ਕੀ ਪਤਾ ਹੁੰਦਾ ਜੀ ਵੀ ਕਦ ਲੱਤ ਮਾਰੇ, ਨਾ ਮਾਰੇ ਨਾ ਮਾਰੇ ਜੀ, ਸ਼ੌਂਕ ਕਿਵੇਂ ਪੈ ਗਿਆ ਬਾਈ, ਭਵਨ ਨੂੰ ਪਿਆ ਕਿ ਤੁਹਾਨੂੰ ਪਿਆ ਜਾਂ ਬਾਈ ਨੂੰ ਪਿਆ? ਪਹਿਲਾਂ ਭਵਨਦੀਪ ਨੂੰ ਪਿਆ ਜੀ। ਕਿੰਨੇ ਸਾਲ ਪਹਿਲਾਂ ਜੀ? ਉਹ 17-18 ਤੋਂ ਪਹਿਲਾਂ ਜੀ। ਅਸੀਂ ਆਪਾਂ ਕਿਹੜਾ ਲੈਂਦੇ ਜਦੋਂ ਤੋਂ ਬਾਦਲ ਘੋੜਾ ਲੈ ਕੇ ਆਉਂਦਾ ਸੀਗਾ ਆਪਣੇ ਗਿੱਲਾਂ ਤੋਂ, ਉਹ ਅਸੀਂ ਰੱਖਿਆ 2-2.5 ਸਾਲ। ਓਕੇ। ਉਹ ਜਦ ਫਿਰ ਬਿਮਾਰੀ ਜ਼ਿਆਦਾ ਹੋ ਗਈ, ਅਸੀਂ ਉਹਨਾਂ ਵਾਪਸ ਕਰਿਆਂਦਾ। ਓਕੇ। ਫਿਰ ਬੇਟੇ ਦਾ ਵਿਆਹ ਹੋ ਗਿਆ, ਸਾਡੀ ਨੂੰਹ ਨੂੰ ਸ਼ੌਂਕ ਸੀਗਾ ਜ਼ਿਆਦਾ ਜੀ। ਅੱਛਾ, ਉਧਰਲੇ ਪਰਿਵਾਰ 'ਚ ਵੀ ਪਹਿਲਾਂ ਰੱਖੇ ਹੋਏ ਸੀਗੇ ਇਹਨਾਂ ਦੇ, ਘੋੜ ਸਵਾਰੀ ਕਰਦੀ ਹੁੰਦੀ ਸੀ ਜੀ। ਬਾਕੀ ਵਧੀਆ ਪਰਿਵਾਰ ਆ ਉਹ ਵੀ ਜੀ, ਆਪ ਕੁੜੀ ਬਹੁਤ ਮਿਹਨਤ ਕਰਦੀ ਸੀਗੀ ਜੀ, ਤੇ ਉਹਨੇ ਆ ਕੇ ਘੋੜੀ ਮੰਗਾ ਲਈ। ਅੱਛਾ, ਬੇਟੇ ਤੋਂ ਸਾਨੂੰ ਤਾਂ ਪਤਾ ਵੀ ਦੋਹਾਂ ਨੇ ਆਪਦੇ ਗਿੱਟ ਮਿੱਟ ਕਰਕੇ ਜੀ ਘੋੜੀ ਲੈ ਆਂਦੀ ਜੀ। ਚੱਲ ਇੱਕ ਉਹਦੇ ਨਾਲ ਸਾਨੂੰ ਸਾਰਿਆਂ ਨੂੰ ਸ਼ੌਂਕ ਹੋ ਗਿਆ ਜੀ, ਵੀ ਜਾਂ ਨੂੰਹ ਨੂੰ ਸ਼ੌਂਕ ਹੈ, ਬੇਟੇ ਨੂੰ ਸ਼ੌਂਕ ਹੈ, ਹੌਲੀ ਹੌਲੀ ਸਾਰਿਆਂ ਨੂੰ ਸ਼ੌਂਕ ਹੋ ਗਿਆ। ਜਿਹੜੀਆਂ ਸਾਡੀਆਂ ਮਾਵਾਂ ਨੇ ਉਹ ਵੀ ਬਾਈ ਮੁਰਕੀਆਂ ਕੱਢ ਕੱਢ ਕੇ ਪਾਉਂਦੀਆਂ ਹਨਾ, ਉਹ ਹੁਣ ਸਾਡੀ ਮਾਤਾ ਨੂੰ ਤਾਂ ਇੰਨਾ ਜ਼ਿਆਦਾ ਆ, ਉਹ ਤਾਂ ਜ਼ਿਆਦਾ ਰੋਟੀ ਲੈ ਕੇ ਮੱਖਣੀ ਲੈ ਕੇ ਸਾਰਿਆਂ ਬੁਰਕੇ ਬੁਰਕੇ ਪਾ ਜਾਣੀਆਂ। ਵੱਡੀ ਦਾਦੀ ਨੂੰ ਤਾਂ ਹੁਣ ਰੱਖਿਆ ਬਰੋਕਿਆ ਵਾ, ਉਹ ਜੇ ਦਲੇਰ ਘੋੜਾ ਵੱਡਾ ਛੋਟਾ ਸੀਗਾ, ਉਹ ਇੱਥੇ ਨਿਕਲ ਆਉਂਦਾ ਸੀਗਾ ਰੋਟੀ ਪਾਉਣ ਲੱਗੀ, ਉਹਨੇ ਤਾਂ ਊਂ ਐਂ ਕਰਤਾ, ਉਹ ਤਾਂ ਦੁਬਾਰਾ ਬੁਰਕੀ ਲੈਣ ਗਿਆ ਕੋਲ ਜੀ, ਉਹ ਮਾੜੇ ਮੂੰਹ ਐਂ ਕਰਿਆ ਅੜਕ ਕੇ ਡਿੱਗ ਗਿਆ, ਸੱਟ ਲੱਗੀ ਜੀ। ਅੱਛਾ, ਉਹਦੀ ਹਾਈਟ ਸ਼ੁਰੂ ਤੋਂ ਹੀ ਜ਼ਿਆਦਾ ਰਹੀ ਹੋਣਾ ਆਪਣੇ ਕੋਲ, ਠੀਕ ਆ ਨਹੀਂ ਆਈ ਕਿੰਨੀ ਹਾਈਟ ਆ ਬਾਈ ਆਪਣੇ ਦਲੇਰ ਬਾਰੇ ਥੋੜਾ ਜਾਨਣਾ ਪਾਈਏ ਹੁਣ। ਇਹਦੀ ਪਰੇ 60 ਪਲੱਸ ਹੋ ਜਾਣਾ ਆਪੇ, ਫੱਟੀ ਵਾਲੀ ਤਾਂ ਵੈਸੇ ਕੀਤੀ ਨਹੀਂ ਕਿ ਨਾ ਹੈਗੀ ਜੀ, ਉਦਾਂ ਯਾਨੀ ਕਿ ਗੈਸ ਜੇ ਨਾਲ ਜੀ ਪਰਮਾਤਮਾ ਨੇ ਚਲੋ ਜਿੰਨੀ ਲਿਖੀ ਸੀ ਬਹੁਤ ਮਾੜਿਆ ਹੋਇਆ ਵੀ ਉਹ ਘੋੜਾ ਦੁਨੀਆਂ ਤੋਂ ਜਾ ਚੜਿਆ, ਉਹ ਵੀ ਆਪਣੇ ਪਰਿਵਾਰ ਦਾ ਹੀ ਮੈਂਬਰ ਸੀਗੇ ਜੀ ਸਾਰੇ, ਆਪਣੇ ਆਉਂਦੇ ਜਾਂਦੇ ਨੇ। ਅੱਛਾ, ਉਹਨਾਂ ਨਾਲ ਵੀ ਤੁਹਾਡੀ ਆ ਬਹੁਤ, ਉਹਨਾਂ ਨਾਲ ਬਹੁਤ ਪਿਆਰ ਉਹਨਾਂ ਨਾਲ ਵੀ ਬਾਈ, ਗੁਰਪ੍ਰੀਤ ਹੋਣਾ ਨਾਲ ਪਿਆਰ ਕੀ ਆ, ਮੈਂ ਨਹੀਂ ਜੱਗਿਆ ਘੋੜੀ ਕੋਲੇ ਜੀ, ਜਾਂ ਗੁਰੀ ਇਹ ਗੇੜਾ ਕਢਾ ਕੇ ਜਾਂਦਾ, ਜਾਂ ਸਲਾਣੇ ਦਾ ਸੀਗਾ ਮੁੰਡਾ ਜੀ, ਜ਼ਿਆਦਾ ਸੌਂਸਪੁਰ ਵਾਲੇ ਹੁੰਦੇ ਸੀਗੇ ਜੀ, ਉਹ ਗੇੜਾ ਕਢਾ ਕੇ ਜਾਂਦੇ, ਨਹੀਂ ਤਾਂ 2 ਮਹੀਨੇ ਖੜੀ ਰਹੇ, ਉਹਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ। ਫਿਰ ਤੁਸੀਂ ਕਿੱਦਾਂ ਜਾਣਾ ਹੋਇਆ? ਇਹ ਪਹਿਲਾਂ ਸੀਗਾ ਬੜੇ ਬੇਟੇ ਨੂੰ ਸ਼ੌਂਕ, ਉਹ ਬਾਹਰ ਚਲੇ ਗਿਆ। ਹਾਂਜੀ। ਫਿਰ ਘੋੜੀ ਨੇ ਬੱਚਾ ਦਿੱਤਾ। ਅੱਛਾ। ਘੋੜੀ ਦਾ ਬੱਚਾ ਬਹੁਤ ਵਧੀਆ ਸੀਗਾ ਉਹ ਵੀ ਜੀ, ਬੱਚਾ ਦੇਣ ਨਾਲ ਸਾਨੂੰ ਹੌਲੀ ਹੌਲੀ ਪਿਆਰ ਹੋ ਗਿਆ ਉਹਦੇ ਨਾਲ, ਬੱਚੇ ਨਾਲ ਜੀ ਪਿਆਰ ਐਸਾ ਹੋਇਆ, ਹੁਣ ਜਵਾਕਾਂ ਨਾਲ ਵੀ ਵੱਧ ਪਿਆਰ ਹੋ ਗਿਆ, ਉਹਨਾਂ ਸਾਨੂੰ ਆਪਦੇ ਜਵਾਕਾਂ ਦਾ ਪਿਆਰ ਨਹੀਂ ਜਿੰਨਾ ਘੋੜਿਆਂ ਦਾ ਪਿਆਰ। ਡਰ ਕੱਟਤਾ ਕਿ ਨਾ, ਜਿਵੇਂ ਉਹ ਆ ਜਾਂਦੇ ਸੀਗੇ ਉਵੇਂ ਦੱਸੀ ਜਾਂਦੇ ਕਿ ਮੈਂ ਦੁੱਧ ਪਿਆਉਣ ਲੱਗ ਗਿਆ, ਜਿਵੇਂ ਬਾਈ ਡੰਗਰ ਦੇ ਪਸ਼ੂ ਆ ਜਾਂਦੇ ਨਾ, ਐਂ ਦੁੱਧ ਪਿਆਉਣ ਲੱਗ ਗਿਆ, ਸਾਰੇ ਦੰਦੀ ਵੱਢੀ ਮੇਰੀ ਪਿੱਛੇ ਨੂੰ 3 ਵਾਜੀਆਂ ਪਾ ਦੀਆਂ ਜੀ, ਨਹੀਂ ਇਹਦੇ ਅੱਖਾਂ 'ਚ ਅੱਖਾਂ ਰੱਖਣੀਆਂ ਨੇ ਵੀ ਆ, ਉਹ ਤੈਨੂੰ ਦੇਖਦੀ ਆ ਵੀ ਤੂੰ ਕੀ ਕਰੀ ਜਾਂਦਾ, ਜੇ ਤੇਰੀ ਅੱਖ ਦੂਰ ਹੋ ਗਈ ਉਹਨੇ ਜਦੇ ਹੀ ਮਾਰਨੀਆਂ ਤੇਰੇ ਜੀ। ਅੱਛਾ, ਉਦੋਂ ਬਾਅਦ ਫਿਰ ਜਿਹੜਾ ਡਰ ਸੀ ਉਹ ਨਿਕਲ ਗਿਆ? ਹਾਂਜੀ, ਉਹ ਹੌਲੀ ਹੌਲੀ ਬਸ ਉਹਨੂੰ ਖੋਲਣ ਲੱਗ ਗਿਆ, ਗੇੜਾ ਘੁਮਾਉਣ ਲੱਗ ਗਿਆ ਜੀ, ਉਹ ਡਰ ਜਿਹਾ ਨਿਕਲ ਗਿਆ। ਹਾਂਜੀ, ਮੇਰਾ ਖਿਆਲ ਤੁਸੀਂ ਨਾ ਵੱਡੇ ਘੋੜੇ ਆਪਣੇ ਦਲੇਰ ਤੇ ਬਹਿਨੇ ਬੋਨੇ ਘੱਟ ਆ, ਉਹਦੇ ਘੱਟ ਹੋਏ ਨੇ ਹਨਾ, ਉਹ ਤਾਂ ਕਰਕੇ ਨਾ ਸੱਜਣੋ, ਪਰ ਉਹ ਪਰਲੇ ਪਾਸੇ ਬਾਈ ਬਾਈ ਦਾ ਕੀ ਨਾਂ ਹੈ ਉਹਦਾ? ਗੋਪਾ, ਗੋਪਾ ਬਾਈ ਹੈ, ਉਹ ਪਰਲੇ ਪਾਸੇ ਕਾਰਨਰ ਤੇ ਬੈਠਾ ਸੱਜਣੋ, ਵੀਰ ਦੇ ਸ਼ੌਟ ਵੀ ਆ, ਮੈਂ ਚਲਾਇਆ ਘੋੜੇ ਦੇ, ਬਹੁਤ ਘੋੜਾ ਦੇ ਆਂਦਾ ਸੀ ਨਾ ਬਾਈ, ਉੱਤਰ ਜਾ ਤੂੰ, ਤੂੰ ਕੌਣ ਹੋਵੇ ਮੇਰੇ ਤੇ ਬਹਿਣ ਵਾਲਾ, ਜਿੱਦਾਂ ਘੋੜਾ ਕਰਦਾ ਹੁੰਦਾ ਹਨਾ ਨਵਾਂ।
पर यह सज्जन की भरा की मैं ये दलेरी मानता भी यार इन्हें घोड़ा जिद नहीं छड़ी भी घोड़ा तोड़ना घट्टो घट मेरे हिसाब से पौना घंटा घंटा यह भिड़ता रहा। मैं भी कैमरा फिट कर छड़ा भी वेखते हैं अब वादा की है। बई नू घोड़े ने दो वारी सुटिया दलिंदर तो बई ने पर सामभ लिया उन्हें गोपे वीर ने मुड़ के घोड़ा आ चलते वाले शॉट वा तो घोड़ा जिन्ना भी तोर वधिया तोर सकता सी वीर तो फिर बई ने घोड़ा तोर के दिखाया तो रूह फुट गई है ना। जो घोड़ा तुरद एक पैर बोच बोच के धरता तो छापा पूरे लिड़ते है ना सप छाती दे। ਹੋਰ ਕੋਈ ਗੱਲਬਾਤ ਅੰਕਲ ਇਹਦੇ ਬਾਰੇ ਕੀ ਵੇਖਦੇ ਹੋ ਮਜ਼ਬੂਤੀ ਬੱਚੇ ਕਿੱਦਾਂ ਦੇ ਆ ਰਹੇ ਨੇ? ਬੱਚਾ ਰਿਜ਼ਲਟ ਆਪਣੇ ਘਰ ਦੇ ਵਿੱਚ ਬੱਚੇ ਦਾ ਰਿਜ਼ਲਟ ਬਹੁਤ ਵਧੀਆ ਆਇਆ ਜਿਹੜਾ ਭੱਜਿਆ ਫਿਰਦਾ ਉਹ ਸੜਕ ਤੇ ਬਿਹਾ ਛੋਟਾ ਹਾਂ ਹਾਂ ਅੱਛਾ ਉਹ ਇਸੇ ਕੋਲੇ ਆਪਣੇ ਦਾ ਕਿੰਨੇ ਕਿੱਦਾਂ ਹੋ ਗਿਆ ਜੀ? ਉਹ ਹੈ ਆਪਣੇ ਹੈਗਾ 2 ਮਹੀਨੇ ਦਾ ਹੋਣੇ ਵਾਲਾ 2 ਮਹੀਨੇ ਦਾ ਹੋਣ ਵਾਲਾ ਅਜੇ ਤੇ ਗਰੋਥ ਬਹੁਤ ਚੰਗੀ ਹੈ ਹਨਾ ਦਵਿੰਦਰ ਭਾਈ 12 ਆ ਜਿਹੜੀ ਹੁਣ 12 ਤਰੀਕ ਆਊਗੀ ਉਹਨੂੰ ਪੂਰੇ 2 ਮਹੀਨੇ ਦਾ ਹੋ ਜਾਣਾ ਜੀ। दूआ छोटा भी लेके आना भाई सोनी जुर्माने पूरा छिपिया होया बहुत वधिया सराई समय भरावां नूं कदों दर्शन कराउणे आ ਸੱਜਣੋ ਬਾਈ ਹੁਣੀ ਕਹਿੰਦੇ ਵੀ ਜੇ 15 ਨੂੰ ਸਟਾਰਟ ਹੁੰਦੀ ਤੇ 16 ਨੂੰ ਖੜਾਂਗੇ ਜੇ 14 ਨੂੰ ਸਟਾਰਟ ਹੁੰਦੀ ਤੇ ਫਿਰ 15 ਨੂੰ ਖੜਾਂਗੇ ਤੇ ਸਾਰਾ ਦਿਨ ਤੁਹਾਨੂੰ ਮੰਡੀ ਦੇ ਵਿੱਚ ਹੀ ਘੋੜਾ ਡਿਸਪਲੇ ਹੋਇਆ ਵੇਖਣ ਨੂੰ ਤੁਸੀਂ ਫੋਟੋਆਂ ਵੀ ਖਿਚਾ ਸਕਦੇ ਹੋ ਲਾਈਵ ਦਰਸ਼ਨ ਕਰ ਸਕਦੇ ਹੋ ਤੇ ਅੰਕਲ ਜੀ ਹੁਣਾਂ ਨੂੰ ਸਪੈਸ਼ਲ ਆਣ ਕੇ ਮਿਲਿਓ ਬਹੁਤ ਘੈਂਟ ਸੁਭਾਅ ਦੇ ਮਾਲਕ ਨੇ ਬਹੁਤ ਵਧੀਆ ਪਰਸਨੈਲਿਟੀ ਇੱਕ ਵੀ ਤੁਸੀਂ ਅੰਕਲ ਨੂੰ ਆਣ ਕੇ ਬੈਠੇ ਹੋ ਮਾਣ ਤਾਣ ਵੀ ਤੁਹਾਡਾ ਪੂਰਾ ਕਰਨਗੇ ਤੇ ਆਏ ਗਏ ਦੀ ਪੂਰੀ ਯਾਨੀ ਕਿ ਕੇਅਰ ਕਰਦੇ ਨੇ। ਅੱਛਾ ਅੰਕਲ ਹੋਰ ਕੋਈ ਗੱਲਬਾਤ ਜਿਹੜੀ ਰਹਿ ਗਈ ਹੋਵੇ ਉਹ ਭਰਾਵਾਂ ਨਾਲ ਸਾਂਝ ਕੋਈ ਪਾਉਣੀ ਚਾਹੁੰਦੇ ਹੋ ਤਾਂ? ਹੋਰ ਭਾਈ ਜਿਹੜਾ ਆਪਾਂ ਫੀਸ ਬਾਰੇ ਦੱਸਿਆ ਸੀਗਾ ਜੀ ਹਾਂ ਫੀਸ ਦੀ ਗੱਲ ਹੈਗੀ ਫੀਸ ਕਿੰਨੀ ਹੈ ਜੀ? 31000 ਰੁਪਇਆ 31000 ਫੀਸ ਹੈ ਇਹ ਅੜਕੇ ਨਹੀਂ ਲੈਣੀ ਪੁੱਤ ਜੀ ਅਗਲੇ ਦਾ ਪੂਰਾ ਇੱਜ਼ਤ ਮਾਣ ਕਰਾਂਗੇ ਜੀ ਜਿਹੜਾ ਆਊਗਾ ਘੋੜੀ ਦਾ ਵੀ ਸਾਂਭਾਂਗੇ ਸਾਰਾ ਕੁਝ ਕਰਾਂਗੇ ਜੀ ਜੇ ਮੰਨ ਲਓ ਸਹਾਇਤਾ ਵੀ ਦਿੰਦੇ ਹੋ ਜੀ ਡਾਕਟਰੀ ਸਹਾਇਤਾ ਵੀ ਦੇ ਦਾਂਗੇ ਜੀ ਜੇ ਮੰਨ ਲਓ ਹਫਤੇ 10 ਦਿਨ ਰਹਿੰਦੀ ਹੈ ਫਿਰ ਤਾਂ ਜੇ 2-4 ਦਿਨ ਰਹਿੰਦੀ ਹੈ ਉਹ ਵੀ ਰੱਖ ਲਾਂਗੇ ਤੇ ਜੇ ਮੰਨ ਲਓ ਕੋਈ ਕਹਿੰਦਾ ਵੀ ਬਾਈ ਮੈਂ ਚੈੱਕ ਪਾਸ ਕਰਾ ਕੇ ਉਹ ਫਿਰ ਜਿਆਦਾ ਟਾਈਮ ਉਹਦਾ ਜੋ ਅਗਲੇ ਨੂੰ ਵੀ ਪਤਾ ਵੀ ਜਦਾ ਜਾਣਾ ਪੈਣਾ ਵਾ ਸਾਰਾ ਕੁਝ ਜਿਹੜਾ ਜੇ ਛੱਡ ਕੇ ਜਾਊਗਾ ਉਹਨੂੰ ਵੀ ਪਤਾ ਹੀ ਆ ਵੀ ਜੇ ਮੈਂ ਛੱਡ ਕੇ ਜਾਊਗਾ ਜੋ ਵੀ ਚੱਲਦਾ ਉਸ ਹਾਵ ਨਾਲ ਹਾਂ ਕਰ ਲੋਗੇ ਠੀਕ ਆ ਪਤਾ ਘਟਾ ਤੇ ਫੀਸ ਸੱਜਣੋ 31000 ਰੁਪਇਆ ਪਰ ਬੰਦਿਆਂ ਦੀ ਮੈਂ ਗਾਰੰਟੀ ਦਿੰਦਾ ਕਿ ਬੰਦੇ 31000 ਤੇ ਅੜਦੇ ਨਹੀਂ ਤੁਸੀਂ ਇੱਕ ਵਾਰੀ ਫਾਰਮ ਤੇ ਗੇੜਾ ਮਾਰ ਕੇ ਜਾਓ ਅੰਕਲ ਆਪਾਂ ਲੋਕੇਸ਼ਨ ਦੱਸੀਏ ਵੀ ਆਪਣਾ ਘਰ ਪੈ ਉਹਦਾ ਯਾਰ ਵੀਰੇ ਜਿੰਨਾ ਹੁਣ ਆਪਾਂ ਦਾ ਪਿਆਰ ਆ ਯਾਰ ਆਪਾਂ ਨੂੰ ਫੀਸ ਤੱਕ ਕੋਈ ਮਤਲਬ ਨਹੀਂ ਹੈਗਾ ਠੀਕ ਆ ਜਿਹੜਾ ਕੋਈ ਆਊਗਾ ਗੱਲ ਕਰੂਗਾ ਤੁਹਾਨੂੰ ਆਪੇ ਪਤਾ ਲੱਗ ਜਾਣਾ ਹੁਣ ਜਿਹਨੇ ਜਿਹਨੇ ਦੂਰੋਂ ਆਉਣਾ ਵਾ ਉਹਨਾਂ ਦਾ ਆਪਾਂ ਗੱਡੀ ਦਾ ਕਿਰਾਇਆ ਨਹੀਂ ਲੈਣਾ ਉਹ ਤੋਂ ਠੀਕ ਆ ਜਿੰਨਾ ਕੁ ਹੋਊਗਾ ਹਿਸਾਬ ਕਿਤਾਬ ਅਗਲੇ ਨੂੰ ਵੀ ਪਤਾ ਵਾ ਵੀ ਯਾਰ ਆਪਾਂ ਘੋੜਾ ਅਗਲਾ ਫੁੱਲ ਮਾਨ ਅਡਜਸਟ ਕਰ ਲਾਂਗੇ ਆਪਾਂ ਪੂਰਾ ਇਹ ਨਹੀਂ ਹੈਗਾ ਵੀ ਹਾਂ ਇਹ ਨਹੀਂ ਵੀ ਆਪਾਂ 31000 ਲੈਣਾ ਜੀ ਹਾਂ ਠੀਕ ਹੈ ਮੈਂ ਲੋਕੇਸ਼ਨ ਪੁੱਛਿਆ ਜੀ ਲੋਕੇਸ਼ਨ ਆਪਣਾ ਖੰਨੇ ਤੋਂ ਸਮਰਾਲਾ ਰੋਡ ਤੇ ਉੱਤੇ ਆ ਖੰਨੇ ਉਹ 6-7 ਕਿਲੋਮੀਟਰ ਆ ਸਮਰਾਲੇ 9 ਕਿਲੋਮੀਟਰ ਆ ਜੀ ਅਰਲੈਸ ਪੰਪ ਦੇ ਕੋਲੇ ਪਿੰਡ ਲਲੌੜੀ ਕਲਾਂ ਲਲੌੜੀ ਕਲਾਂ ਹਾਂਜੀ ਜੀ ਨੌ ਲੜੀ ਵੀ ਕਹਿੰਦੇ ਨੌ ਲੜੀ ਵੀ ਕਹਿੰਦੇ ਲਲੌੜੀ ਕਲਾਂ ਹੀ ਬਾਬਿਆਂ ਦਾ ਲਾਣਾ ਵਾ ਜਿਹਨੂੰ ਛੋਟੇ ਜਵਾਕ ਨੂੰ ਵੀ ਪੁੱਛ ਕੇ ਆਏ ਬਾਬਿਆਂ ਦੇ ਘਰ ਘੋੜੇ ਵਾਲਿਆਂ ਦੇ ਜਾਣਾ ਜੀ ਜਦੋਂ ਤੁਹਾਨੂੰ ਦੱਸ ਦੇਣਗੇ ਖੰਨੇ ਉਹ ਪੈਂਦਾ ਪੂਰਾ 6 ਕਿਲੋਮੀਟਰ ਤੇ ਪੈਂਦਾ ਆਪਣੇ ਪਿੰਡ ਦਾ ਅੱਡਾ ਜੀ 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 ਉਹ ਅੱਡੇ ਤੋਂ ਆ ਦੇਖ ਲਾ 10 ਕਿਲੋਮੀਟਰ ਤੇ ਆ ਜੀ ਦੋ ਇਸਟ ਕੋਲਡ ਸਟੋਰ ਨੇ ਆਲੇ ਦਾਲੇ ਦੋ ਕੋਲਡ ਸਟੋਰ ਨੇ ਬੈਂਗਰ ਜੋ ਸਾਰੇ ਬਾਹਰ ਰਿੰਗ ਆਏਗਾ ਵਾ ਜੀ ਬਹੁਤ ਹੁਣ ਆ ਜੀਏ ਬਾਈ ਆਪਾਂ ਅੰਕਲ ਘੋੜੀਆਂ ਤੇ ਆ ਜੀਏ ਬਾਈ ਦਵਿੰਦਰ ਇੱਕ ਤੁਹਾਡੇ ਕੋਲ ਬੜੀ ਚੰਗੀ ਘੋੜੀ ਆ ਨੀਲੀ
पर खाली निकल गए गुरफते तो लवाई सी घोड़ी ते रिजल्ट वधिया फिर चलो अपने रिजल्ट वधिया गया फिर आपां ने कोई उन्हां नूं कुछ नहीं कहा तुहाडे तों गुरफते दा बच्चा आ गया सी हां पछेरी अपने कोले कोई सो रब दी मेहर नाल बहुत सोहणी आ जी यानी ते अपने वड्डी विशेरी काली हां जी हां इधर खड़ी है इधर जी यानी रब इहदी हाइट किन्नी दसी है इहदी 63 प्लस आ वीरे नीली 63 प्लस हां जी ते आप ए अननोन है भी तुहानूं कन्फर्म नहीं है कि केड़े घोड़े दी है हां हां जी घोड़ी तुरदी बड़े चा ना हैना अंकल बहुत बस इहदा तोरने वाला चाहिए थकदी ही नहीं ले ले चल जिधर नु मर्जी चाहे 50 किलोमीटर इनू कमा लियो हां 2.5 50 किलोमीटर ने बस नहीं करदी ग्राउंड वाल नु जी फिर ग्राउंड च भी घटो घट घंटा डेढ़ घंटा यार खिच के रखनी पैंदी है जी लगावा जी भाई सनी तो जांदी है बहुत सोहनी तुरी घोड़ी यार सिरा लाता ते ए भी घोड़ी ए फोर सेल आ के जा रखोगे ब्रीड वास्ते है ना ना कोई फोर सेल अच्छा सेल ते नहीं है हां बस ठीक है भाई ते जेड़ा इहदे पिछे बच्चा ओ अपने घोड़े दा हां जेड़ा हुण छोटा बच्चा दलेर दा ठीक है जी अच्छा एक अपने कोले जेड़ी बछेरी दी आपां हुणे गल इसे घोड़ी दी बछेरी जेड़ी हां जी हां ओदे बारे भी थोड़ा दस दिए जी ओ केड़े घोड़े दी फतेह ओ गुरफते दी गुरफते दी ओदी किन्नी एज होगी जी ओ हजे आप 20 महीनियां दी होने वाली है 20 महीने दी होण वाली है पर ओदी भी कट पॉइंट बहुत चंगे आ हां जी हां दी कन्न कनौती दी ओ भी बहुत चंगी है बाकी खुराक पक्षों भी जिन्ना मर्जी सिटते ने खोली खाली होगी अपनी मां तो उपर होगी बहुत वड्डी घोड़ी बनू बी अपने लोग मैसेज देना की कहना चाहते भरावां प्यार करो बच्चा मंगो वधिया जानवर ने सारे प्यार दा ही है कोई भी जानवर चाहे भी बिलकुल मतलब जानी आवाज सुन दी इधर ही अपने मैक नहीं है इन्हां दे जी मैक आ ਉਹ ਵੀ ਬਸ ਦੇਖੀ ਹੋ ਜਾਂਦਾ ਕੰਮ ਦਾ ਤਾਂ ਕੰਮ ਵੀ ਕਰੀ ਜਾਂਦੇ ਆ ਨਾਲ ਦੀ ਨਾਲ ਜਦ ਜਾਨਵਰ ਦੇਖੀ ਜਾਂਦੇ ਆ ਵੀ ਕੀ ਕਰਦੇ ਆ ਪਿਆਰ ਉਹਨਾਂ ਦਾ ਉਹਨਾਂ ਨੂੰ ਜ਼ਿਆਦਾ ਵਾ ਅਸੀਂ ਤਾਂ ਸਿਰਫ ਇੱਕ ਆਉਂਦਾ ਸਾਨੂੰ ਵੀ ਉਹਦਾ ਸੇਵਾ ਕਰਨ ਵਾਲੇ ਇਹ ਹੱਦਾਂ ਸਰਹੱਦਾਂ ਹੈ ਪਿਆਰ ਨੂੰ ਥੋੜੀ ਰੋਕ ਸਕਦੀਆਂ ਜੀ ਪਿਆਰ ਤਾਂ ਪਿਆਰ ਹੀ ਹੈ ਜੀ ਬਾਕੀ ਮੈਂ ਇਹ ਗੱਲ ਅੰਕਲ ਸਮਝਦਾ ਵੀ ਇਹਨਾਂ ਨੇ ਤੁਹਾਡੀ ਕੋਈ ਅਮੀਰੀ ਨਹੀਂ ਵੇਖਣੀ ਨਾ ਇਹਨਾਂ ਨੇ ਕੋਈ ਗਰੀਬੀ ਵੇਖਣੀ ਆ ਇਹਨਾਂ ਨੇ ਤਾਂ ਹੱਥ ਫੇਰੀ ਵੇਖਣੀ ਆ ਇਹਨਾਂ ਨੇ ਤਾਂ ਇਹ ਵੇਖਣਾ ਵੀ ਜਾਂ ਹੱਥ ਫੇਰੀ ਹੋਈ ਗਈ ਸਾਰਾ ਕੁਝ ਤੰਦਰੁਸਤ ਨੇ ਹੱਥ ਫੇਰੀ ਜ਼ਿਆਦਾ ਪਾ ਦਾਣਾ ਘੱਟ ਪਾਓ ਹੱਥ ਫੇਰੀ ਤੇ ਗੇੜਾ ਜੀ ਗੇੜਾ ਜ਼ਰੂਰੀ ਭਾਲਦੇ ਨੇ ਬਿਲਕੁਲ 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 ਤੇ ਸੱਜਣੋ ਬਾਈ ਹੋਣਾ ਦੇ ਬਹੁਤ ਹੀ ਪਿਆਰੇ ਹੀਰੇ ਘੋੜੇ ਤੁਹਾਨੂੰ ਘੋੜੀਆਂ ਵਿਖਾਈਆਂ ਨੇ ਘੋੜਾ ਵਿਖਾਇਆ ਦਲੇਰ
ਕਿਵੇਂ ਲੱਗੇ ਆ ਕਮੈਂਟਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰ ਦਿਓ ਜਿਹੜੇ ਭਰਾ ਸਪੋਰਟ ਕਰਦੇ ਆ ਸ਼ੇਅਰ ਵੀਡੀਓ ਕਰਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਅਤੇ ਹੁਣ ਕਮੈਂਟ ਵਾਲੀ ਧੂੜ ਪੱਟ ਦਿਓ ਬਾਈ ਦੇ ਭਰਾਵਾਂ ਦੇ ਨੰਬਰ ਮੈਂ ਦੇ ਦਿੱਤਾ ਅਤੇ ਤੁਸੀਂ ਫੋਨ ਲਾ ਕੇ ਵੀ ਜ਼ਰੂਰ ਮੁਬਾਰਕ ਗੱਲ ਦਿਓ ਬਹੁਤ ਵਧੀਆ ਪਰਿਵਾਰ ਹੈ ਅਤੇ ਕਿਸੇ ਵੀ ਪਰਿਵਾਰ ਦੇ ਜੀ ਨਾਲ ਤੁਹਾਡੀ ਜੀ ਦਿਲ ਕਰੇ ਤਾਂ ਤੁਸੀਂ ਭਾਈ ਗੱਲ ਕਰ ਸਕਦੇ ਹੋ ਅਤੇ ਬਾਕੀ ਕਿਵੇਂ ਲੱਗੀ ਵੀਡੀਓ ਕਿਵੇਂ ਲੱਗੀਆਂ ਗੱਲਾਂ ਬਾਤਾਂ ਕਿਵੇਂ ਲੱਗੇ ਘੋੜੇ ਜ਼ਰੂਰ ਦੱਸਿਓ ਅਤੇ ਬਾਕੀ ਜੇ ਚੰਗੀ ਲੱਗੀ ਹੈ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਫੇਸਬੁੱਕ ਵਾਲੇ ਦਾ ਭਰਾਵਾਂ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਹੈ ਬਾਈ ਬਹੁਤ ਸਪੋਰਟ ਕਰਦੇ ਹੋ ਜਿਉਂਦੇ ਵੱਸਦੇ ਹੱਸਦੇ ਰਹੋ ਰੱਬ ਤੁਹਾਨੂੰ ਸਾਰੀਆਂ ਮੁਰਾਦਾਂ ਤੁਹਾਡੀਆਂ ਪੂਰੀਆਂ ਕਰੇ ਜਿਹੜੇ ਬਾਈ ਸਾਡੇ ਨਾਲ ਖੜ੍ਹਦੇ ਹੋ ਮਿਹਨਤ ਕਸ਼ ਬੰਦੇ ਕਿਸੇ ਨਾਲ ਵੀ ਬਾਈ ਖੜ੍ਹਦੇ ਹੋ ਹਰੇਕ ਨੂੰ ਹੀ ਬੰਦਾ ਜੇ ਅੱਜ ਤੁਸੀਂ ਕਿਸੇ ਨਾਲ ਖੜੋਗੇ ਤਾਂ ਕੱਲ੍ਹ ਨੂੰ ਪਰਮਾਤਮਾ ਉਹ ਦੇਖਦਾ ਤੁਹਾਡੇ ਨਾਲ ਵੀ ਚਾਰ ਬੰਦੇ ਖਿਲਾਰੂਗਾ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਸ਼ੇਅਰ ਕਰ ਦਿਓ ਮਿਲਦੇ ਆ ਬਹੁਤ ਜਲਦ ਅਗਲੇ ਹੀਰੇ ਜੇ ਜਾਨਵਰ ਲੈ ਕੇ ਉਹਨੇ ਟਾਈਮ ਲਈ ਦਿਓ ਜੀ ਸੁੱਖ ਸੰਦੂਰ ਇਜਾਜ਼ਤ ਜਿਉਂਦੇ ਵੱਸਦੇ ਹੱਸਦੇ ਰਹੋ ਸ਼ਬਾ ਖੈਰ ਸਤਿ ਸ਼੍ਰੀ ਅਕਾਲ ਭਾਅ ਜੀ ਸਾਰੇ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਓਕੇ ਸਜਣੋ ਅਗਲੀ ਵੀਡੀਓ ਹੀਰੇ ਦੇ ਜਨਮ ਤੁਹਾਡੇ ਲਈ ਲੈ ਕੇ ਹਾਜ਼ਰ ਹੋਣੇ ਆ ਸ਼ਬਾ ਖੈਰ ਸਤਿ ਸ਼੍ਰੀ ਅਕਾਲ ਸ਼ੇਅਰ ਕਰ ਦਿਓ ਧੰਨਵਾਦ।